लास्ट दे इंपोर्टेंट गल करनी है अपने सिखां चो सारियां चो जात पात वाला विरोध खत्म करो बिल्कुल। गुरु ने जो खंडे पाटी की पहुंच तैयार की है ना, गुरु ने सब नूं सद्दा दिता सब जातां कुछ हंकारी जात वाले पता की कहिंदे सी, असीं इन्हां नीवी जात वालियां दे नाल इक्के बाटे च बह के अमृत नहीं छकणा। ते गुरु ने अगे की कहा सी, इन गरीब सिखों को दिउं पातशाह याद रखे हमरी गुरियाई। ਉਹ ਕਹਿੰਦੇ ਵੀ ਤੁਹਾਨੂੰ ਪਾਤਸ਼ਾਹੀ ਕਦੋਂ ਦੇਣੀ, ਅਸੀਂ ਇਹਨਾਂ ਗਰੀਬ ਸਿੱਖਾਂ ਨੂੰ ਦੇਵਾਂਗੇ। ਸੋ ਜੇ ਗੁਰੂ ਨੇ ਵਿਤਕਰਾ ਨਹੀਂ ਕੀਤਾ ਤੇ ਹੋਰ ਕੌਣ ਬੰਦਾ ਕਰਨ ਵਾਲਾ। ਜੇ ਅੱਜ ਵੀ ਤੁਹਾਡੇ ਮਨਾਂ 'ਚ ਜਾਤ ਦਾ ਅਹੰਕਾਰ ਹੈ ਜਾਂ ਜਾਤ ਦੀ ਹੀਣਤਾ, ਜੇ ਕੋਈ ਆਪਣੇ ਆਪ ਨੂੰ ਉੱਚੀ ਜਾਤ ਵਾਲਾ ਮੰਨੀ ਫਿਰਦਾ ਜਾਂ ਕੋਈ ਨੀਵੀਂ ਜਾਤ ਵਾਲਾ ਮੰਨੀ ਫਿਰਦਾ, ਇਹ ਸਭ ਗੁਰੂ ਦੇ ਦੋਖੀ ਨੇ। ਕਿਉਂਕਿ ਗੁਰੂ ਨੇ ਤੁਹਾਡੀ ਜਾਤ ਤੁਹਾਡਾ ਕੁੱਲ ਤੁਹਾਡਾ ਵੰਸ਼ ਨਾਸ ਕਰ ਦਿੱਤਾ। ਜੇ ਕੋਈ ਤੁਹਾਨੂੰ ਪੁੱਛੇ ਤੁਹਾਡੀ ਜਾਤ ਕਿਹੜੀ ਹੈ, ਜੇ ਤੇ ਅਮਰਧਾਰੀ ਸਿੱਖ ਹੋਗੇ ਤੇ ਕਹੋਗੇ ਮੇਰਾ ਤੇ ਪਿਤਾ ਗੁਰੂ ਗੋਬਿੰਦ ਸਿੰਘ ਹੈ, ਆਪੇ ਪਤਾ।